ਸਤਿਕਾਰਯੋਗ ਸਤਿਕਾਰਯੋਗ ਸਾਥੀਓ, ਦੇਸ਼ ਦਾ ਜਿਹੜਾ ਹਾਲ ਹੋਇਆ ਪਿਆ, ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਕਿਸਾਨ ਕੁਚਲ ਕੇ ਰੱਖ ਦਿੱਤਾ, ਦੇਸ਼ ਦਾ ਕਿਸਾਨ ਨਿਕਲਾ ਕਰ ਦਿੱਤਾ, ਨਿਤਿਰਾ ਕਰ ਦਿੱਤਾ, ਨਮਾਣਾ ਨਿਆਸਰਾ ਨਿਓਟਾ ਕਰ ਦਿੱਤਾ। 250 ਤੋਂ ਜ਼ਿਆਦਾ ਸਾਡੇ ਕਿਸਾਨ ਅੰਦੋਲਨ ਵਿੱਚ ਸ਼ਹੀਦੀਆਂ ਪਾ ਚੁੱਕੇ ਕਿਸਾਨ। 14 ਸਤੰਬਰ ਨੂੰ ਇੱਦਾਂ ਦੇ ਕਾਲੇ ਕਾਨੂੰਨ ਆਏ, 18 ਸਤੰਬਰ ਨੂੰ ਅਸੀਂ ਹੁਸ਼ਿਆਰਪੁਰ ਦੀ ਵੱਡੇ ਰੋਸ ਮੁਜ਼ਾਹਰੇ ਚ ਐਲਾਨ ਕੀਤਾ ਕਿ ਕਿਸਾਨ, ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ, ਜਿਹਨਾਂ ਨੇ ਆਜ਼ਾਦੀ ਦੇ 73 ਸਾਲਾਂ ਚ ਕਦੇ ਦੇਸ਼ ਦੇ ਦਲਿਤ ਔਰ ਪਛੜੇ ਦੇ ਸਿਰਾਂ ਤੇ ਕਦੇ ਕਾਂਗਰਸ ਬਿਠਾ ਲਈ, ਕਦੇ ਅਕਾਲੀ ਭਾਜਪਾ ਬਿਠਾ ਲਈ, ਉਸ ਕਿਸਾਨ ਨੂੰ ਕਾਂਗਰਸ ਨੇ ਕੁਚਲ ਦਿੱਤਾ, ਭਾਜਪਾ ਨੇ ਕੁਚਲ ਦਿੱਤਾ ਔਰ ਹੋਰ ਪਾਰਟੀਆਂ ਨੇ ਕੁਚਲ ਦਿੱਤਾ ਕਿਸਾਨ ਖੁਦਕੁਸ਼ੀਆਂ ਦੇ। ਕਿਸਾਨ ਅੰਦੋਲਨ ਦੇ ਰਾਤੇ ਬਹੁਜਨ ਸਮਾਜ ਪਾਰਟੀ ਨੇ 18 ਸਤੰਬਰ ਨੂੰ ਐਲਾਨ ਕੀਤਾ ਕਿ ਕਿਸਾਨੋਂ ਕੇ ਸਨਮਾਨ ਮੈਂ BSP ਮੈਦਾਨ ਮੈਂ। ਤਾਂ ਮੈਨੂੰ ਪੱਤਰਕਾਰ ਭਾਈਚਾਰਾ ਪੁੱਛਦਾ, ਕਹਿੰਦਾ ਪ੍ਰਧਾਨ ਜੀ ਤੁਹਾਡੀ ਪਾਰਟੀ ਤਾਂ ਦਲਿਤਾਂ ਦੀ ਪਾਰਟੀ ਹੈ। ਮੈਂ ਕਿਹਾ ਬਈ ਭਾਈ ਬੰਧੂ ਸਾਹਿਬ, ਤੁਸੀਂ ਬਸਪਾ ਦੀਆਂ ਮੀਟਿੰਗਾਂ ਚ ਆਉਂਦੇ ਨੀ? ਕਹਿੰਦਾ ਨਹੀਂ ਜੀ, ਸਾਨੂੰ ਤੁਸੀਂ ਬੁਲਾਉਂਦੇ ਨੀ। ਔਰ ਸਾਰੀ ਪੱਗ ਮੇਰੇ ਸਿਰ ਤੇ ਰਹੀ ਔਰ ਮੈਂ ਨੀਵਾਂ ਹੋ ਕੇ ਪੱਗ ਉਹ ਮਨਜ਼ੂਰ ਕੀਤੀ ਵੀ ਠੀਕ ਹੈ, ਤੁਸੀਂ ਠੀਕ ਹੈ। ਕਿਸਾਨ ਇਸ ਦੇਸ਼ ਵਿੱਚ ਅੱਜ ਨਿਮਾਣਾ ਨਿਆਸਰਾ ਨਿਕਰਾ ਨਿਤਿਰਾ ਨਿਓਟਾ ਸਾਹਿਬ ਕਾਂਛੀ ਰਾਮ ਜੀ ਨੇ ਦੇਸ਼ ਵਿੱਚ ਹਾਥੀ ਖੜਾ ਕੀਤਾ ਸੀ। ਕਿਹਨਾਂ ਲਈ? ਨਿਮਾਣਿਆਂ ਲਈ, ਨਿਆਸਰਿਆਂ ਲਈ, ਨਿਓਟਿਆਂ ਲਈ, ਨਿਕਰਿਆਂ ਲਈ, ਨਿਤਿਰਿਆਂ ਲਈ ਅਸੀਂ ਐਲਾਨ ਕੀਤਾ ਆ। ਅੱਜ ਜੇ ਕਿਸਾਨ ਨਿਕਲ ਆਇਆ ਤਾਂ ਕਿਸਾਨ ਵੀ ਸਾਡਾ ਆ। ਅਸੀਂ ਐਲਾਨ ਕੀਤਾ 14 ਸਤੰਬਰ ਨੂੰ ਕਿ ਕਿਸਾਨ ਦੇਸ਼ ਦਾ ਨਿਕਰਾ ਹੋਇਆ, ਨਿਓਟਾ ਹੋਇਆ ਤਾਂ ਅੱਜ ਤੋਂ ਬਾਅਦ BSP ਦਾ। ਔਰ ਅਸੀਂ ਨਾਰਾ ਲਾਇਆ ਕਿ ਕਿਸਾਨੋਂ ਕੇ ਸਨਮਾਨ ਮੈਂ BSP ਮੈਦਾਨ ਮੈਂ। ਅਸੀਂ 14 ਮੈਂਬਰ ਪਾਰਲੀਮੈਂਟ ਹੈ ਸਾਡੇ ਕੋਲ ਦੇਸ਼ ਵਿੱਚ, 10 ਲੋਕ ਸਭਾ, 4 ਰਾਜ ਸਭਾ, 14 ਦੇ 14 ਮੈਂਬਰ ਪਾਰਲੀਮੈਂਟ। ਪਹਿਲੀ ਕੁਮਾਰੀ ਮਾਇਆਵਤੀ ਜੀ ਦੇ ਹੁਕਮ ਨਾਲ ਪਾਰਲੀਮੈਂਟ ਜਦੋਂ ਬਿੱਲ ਆਏ, ਆਰਡੀਨੈਂਸ ਆਏ, ਕਾਨੂੰਨ ਬਣੇ, ਕਿਸਾਨਾਂ ਦੇ ਹੱਕ ਵਿੱਚ ਖੜੇ ਸਾਹਿਬ ਕਾਂਛੀ ਰਾਮ ਜੀ ਦੇ ਇਹ ਲੜਾਈ ਅੱਜ ਤੋਂ ਬਾਅਦ ਪੰਜਾਬ ਦੇ ਦਲਿਤ ਪਛੜੇ ਵਰਗਾਂ ਦੇ ਲੋਕ, ਪੰਜਾਬ ਦੇ ਘੱਟ ਗਿਣਤੀ ਵਰਗਾਂ ਦੇ ਲੋਕ, ਪੰਜਾਬ ਦੇ ਮਜ਼ਦੂਰ, ਅਸੀਂ ਇਸ ਮੰਚ ਤੋਂ ਵੀ ਐਲਾਨ ਕਰਦੇ ਹਾਂ ਕਿ ਜਿਸ ਕਿਸਾਨ ਦੀ ਕਿਸੇ ਨੇ ਬਾਂਹ ਨਾ ਫੜੀ, ਬਹੁਜਨ ਸਮਾਜ ਪਾਰਟੀ ਪਹਿਲੇ ਦਿਨ ਤੋਂ ਉਹਨਾਂ ਨਾਲ ਖੜੀ। 1 ਜਨਵਰੀ ਨਵਾਂ ਸਾਲ ਕਿਸਾਨਾਂ ਨਾਲ, ਮੈਂ ਹਜ਼ਾਰਾਂ ਲੋਕਾਂ ਦੇ ਲਸ਼ਕਰ ਨਾਲ 31 ਜਨਵਰੀ ਦੀ ਰਾਤ ਕਿਸਾਨਾਂ ਨਾਲ ਕੱਟੀ। 1 ਜਨਵਰੀ ਨੂੰ ਅਸੀਂ ਹਜ਼ਾਰਾਂ ਲੋਕਾਂ ਦੇ ਨਾਲ, ਤੁਹਾਡੇ ਵਿੱਚੋਂ ਬਹੁਤ ਸਾਰੇ ਗਏ ਹੋਣਗੇ ਮੰਚ ਤੋਂ, ਕਿੰਨੇ ਕੁ ਗਏ ਸੀ ਬੜੇ ਹੱਥ ਖੜੇ ਕਰੇ, ਸਾਰੇ ਗਏ ਸੀ।
ਅਸੀਂ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਕਾਂਗਰਸ ਦਾ ਕਿਸਾਨਾਂ ਨੂੰ ਲੱਗਦਾ ਸਾਡੇ ਨਾਲ ਭਾਜਪਾ ਖਿਲਾਫ ਹੈ, ਸ਼ਾਇਦ ਕਾਂਗਰਸ ਹੀ ਮਿੱਤਰ ਹੋ। ਬਹੁਜਨ ਸਮਾਜ ਪਾਰਟੀ ਮੰਚ ਤੋਂ ਕਹਿਣਾ ਚਾਹੁੰਦੀ ਆ, ਇਹੀ ਕਾਂਗਰਸ ਦਾ ਮੁੱਖ ਮੰਤਰੀ ਝੂਠ ਦੀ ਪੰਜ, ਮੁੱਖ ਮੰਤਰੀ ਝੂਠ ਦੀ ਪੰਜ ਹੈ ਕਾਂਗਰਸ ਸਰਕਾਰ। ਇਹ ਕਾਂਗਰਸ ਸਰਕਾਰ ਜਦੋਂ ਕਿਸਾਨਾਂ ਦੇ ਆਰਡੀਨੈਂਸ ਬਣ ਰਹੇ ਸੀ, ਇਹ 6-6 ਮਹੀਨੇ ਪਹਿਲਾਂ ਮੀਟਿੰਗਾਂ 'ਚ ਸਹਿਮਤੀ ਦਿੰਦੇ ਆ। ਇਹੀ ਕਾਂਗਰਸ ਜਿੱਦਣ ਵੋਟਾਂ ਪਈਆਂ ਖੇਤੀ ਬਿੱਲਾਂ ਕਾਨੂੰਨਾਂ ਦੇ ਵਿਰੋਧ ਵਿੱਚ, ਇਹਨਾਂ ਦੀ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਜਿਹੜੇ ਰਾਸ਼ਟਰੀ ਪ੍ਰਧਾਨ ਰਹੇ ਕਾਂਗਰਸ ਦੇ, ਇਹ ਵਿਦੇਸ਼ ਗੋਲਗੱਪੇ ਖਾਣ ਗਏ ਉਸ ਹਤਾਸ਼ੀ ਨੇ। ਦੋ ਆਲ ਪਾਰਟੀ ਮੀਟਿੰਗਾਂ ਹੋਈਆਂ ਕਿਸਾਨਾਂ ਦੇ ਮੁੱਦੇ ਤੇ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਇਹਨਾਂ ਮੀਟਿੰਗਾਂ 'ਚ ਬੈਠੇ, ਹਰ ਮੀਟਿੰਗ ਵਿੱਚ ਝੂਠ ਦੀ ਪੰਜ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਰਾਸ਼ਟਰਪਤੀ ਕੋਲ ਆਲ ਪਾਰਟੀ ਲੋਕਾਂ ਨੂੰ ਲੈ ਕੇ ਜਾਵਾਂਗੇ। ਅੱਜ ਤੱਕ ਨਹੀਂ ਗਿਆ, ਅੱਜ ਤੱਕ ਨਹੀਂ ਗਿਆ। ਬਹੁਜਨ ਸਮਾਜ ਪਾਰਟੀ ਪੁੱਛਣਾ ਚਾਹੁੰਦੀ ਆ, ਮੁੱਖ ਮੰਤਰੀ ਸਾਹਿਬ, ਤੁਸੀਂ ਕਿਸਾਨਾਂ ਨਾਲ ਝੂਠ ਬੋਲਿਆ, ਤੁਸੀਂ ਦਸ਼ਮੇਸ਼ ਪਿਤਾ ਨਾਲ ਝੂਠ ਬੋਲਿਆ ਕਿ 4 ਹਫ਼ਤਿਆਂ 'ਚ ਨਸ਼ਾ ਖਤਮ ਕਰਾਂਗਾ। ਤੁਸੀਂ ਗੁਟਕਾ ਸਾਫ ਕਰਵਾਈ ਨੂੰ ਝੂਠ ਬੋਲਿਆ ਕਿ 4 ਹਫ਼ਤਿਆਂ 'ਚ ਨਸ਼ਾ ਖਤਮ ਕਰਾਂਗਾ। ਇਹ ਝੂਠ ਦੀ ਪੰਜ ਮੁੱਖ ਮੰਤਰੀ, ਇਹ ਝੂਠ ਬੋਲਿਆ ਕਿਸਾਨਾਂ ਨਾਲ, ਤੁਹਾਡਾ ਕਰਜ਼ਾ ਕੋਠੀ ਖਤਮ ਕਰਾਂਗੇ। ਜੇ ਕੀਤਾ ਹੁੰਦਾ, ਸਾਢੇ 4 ਸਾਲਾਂ ਬਾਅਦ ਕਿਸਾਨ ਪਿਓ ਪੁੱਤ ਜ਼ਹਿਰ ਖਾ ਕੇ ਮਰੇ ਦੱਸੋ ਹੀ। ਇਹ ਝੂਠ ਦੀ ਪੰਜ ਮੁੱਖ ਮੰਤਰੀ, ਇਹ ਕਹਿੰਦਾ ਸੀ ਨੌਜਵਾਨਾਂ ਨੂੰ ਘਰ ਘਰ ਨੌਕਰੀ ਦਿਆਂਗਾ। ਇਸ ਮੁੱਖ ਮੰਤਰੀ ਨੂੰ ਅੱਜ ਮੰਚ ਤੋਂ ਬਹੁਜਨ ਸਮਾਜ ਪਾਰਟੀ ਪੁੱਛਦੀ ਆ, ਮੁੱਖ ਮੰਤਰੀ ਸਾਹਿਬ, ਰਾਸ਼ਟਰਪਤੀ ਕੋਲ ਤੁਹਾਨੂੰ ਰਸਤਾ ਨਹੀਂ ਲੱਭਿਆ ਜਾਣਦਾ, ਅਮਿਤ ਸ਼ਾਹ ਗ੍ਰਹਿ ਮੰਤਰੀ ਕੋਲ ਕਿਹੜੇ ਮਿੱਤਰਾਂ ਦਾ ਵੀਜ਼ਾ ਪਾਕਿਸਤਾਨ ਤੋਂ ਲਵਾਉਣ ਲਈ ਗਏ ਸੀ? ਕਿਹੜੀ ਮਿੱਤਰ ਨਹੀਂ ਦਾ ਵੀਜ਼ਾ ਗ੍ਰਹਿ ਮੰਤਰੀ ਤੋਂ ਲਵਾਉਣ ਗਿਆ ਸੀ? ਇਹ ਮੁੱਖ ਮੰਤਰੀ ਇੰਨਾ ਝੂਠ ਦੀ ਪੰਡ ਹੈ। ਸਤਿਕਾਰਯੋਗ ਪੰਜਾਬੀਓ, ਆਮ ਆਦਮੀ ਪਾਰਟੀ ਝਾੜੂ ਵਾਲੇ ਜਿੱਦਣ ਕਾਨੂੰਨ ਬਣੇ, ਸਾਰੀ ਆਮ ਆਦਮੀ ਪਾਰਟੀ ਝਾੜੂ ਬੰਨ ਕੇ ਕਹਿੰਦੀ ਸੀ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਨਾਲ ਹੈ। ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਵੀ ਪਏ ਆ, ਕਾਂਗਰਸ ਦੇ ਵੀ ਪਏ ਆ। ਇੱਕ ਪਾਸੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਮਾਨਯੋਗ ਕੇਜਰੀਵਾਲ ਸਾਹਿਬ, ਉੱਥੇ ਕਾਨੂੰਨਾਂ ਦੇ ਕਾਨੂੰਨ ਫਾੜਦਾ ਆ ਵਿਧਾਨ ਸਭਾ 'ਚ ਦਿੱਲੀ, ਦੂਜੇ ਪਾਸੇ ਪਾਸ ਕਰਦਾ ਆ, ਤੀਜੇ ਪਾਸੇ ਬਾਕੇ ਪੁਰਾਣੇ ਰੈਲੀ ਰੱਖੀ ਕਿਸਾਨ ਮਹਾਂਪੰਚਾਇਤ, ਚੌਥੇ ਪਾਸੇ ਪੰਜਾਬ ਦਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ। ਇਹ ਭਗਵੰਤ ਮਾਨ ਸਟੈਂਡਿੰਗ ਕਮੇਟੀਆਂ ਜਿੱਥੋਂ ਇਹ ਕਿਹਾ ਗਿਆ ਕਿ 3 ਖੇਤੀ ਕਾਨੂੰਨਾਂ 'ਚੋਂ ਇੱਕ ਖੇਤੀ ਕਾਨੂੰਨ ਜਮ੍ਹਾਂਖੋਰੀ ਦਾ ਬਹੁਤ ਅੱਛਾ ਆ, ਜਿੱਥੇ ਅਬਾਨੀ ਅਡਾਨੀ ਦੀਆਂ ਟ੍ਰੇਨਾਂ ਸਿੱਧੀਆਂ ਜਾਣੀਆਂ। ਇੱਕ ਪਾਸੇ ਇਹ ਇੰਨੀਆਂ ਝੂਠ ਦੀਆਂ ਪੰਡਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਾ ਵਿੱਚੇ ਰਗੜਿਆ ਗਿਆ, ਬੜੀਆਂ ਅਸਤੀਫੇ ਅਸਤੂਫੇ ਦੇ ਕੇ ਬਚਣ ਦੀ ਕੋਸ਼ਿਸ਼ ਕੀਤੀ, ਉਹ ਵਿਚਾਰਾ ਸੈਡ ਹੋਇਆ ਪਿਆ, ਸੈਡ। ਹੁਣ ਸ਼੍ਰੋਮਣੀ ਅਕਾਲੀ ਦਲ ਸੈਡ ਹੋਇਆ ਪਿਆ, ਕਿੰਨਾ ਸੈਡ ਹੋਇਆ ਪਿਆ ਕਿ ਸਾਰੀ ਉੱਭਰ ਦੁੱਭਰ ਪਾਰਟੀ ਬਣ ਗਈ। ਅਸੀਂ ਕਹਿਣਾ ਚਾਹੁੰਦੇ ਇਸ ਮੰਚ ਤੋਂ ਕਿ ਸੂਬੇ ਦੀ ਸਰਕਾਰ
ਦਸ਼ਮੇਸ਼ ਪਿਤਾ ਦੇ ਬਾਦਸ਼ਾਹ ਦੀ ਬਣਾਓ। ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ, ਗਰੀਬ ਸਿੱਖਾਂ ਦੀ ਸਰਕਾਰ ਬਣਾਉਣ ਲਈ ਸਾਡਾ ਸਾਥ ਦਿਓ। ਹਰ ਫਸਲ ਤੇ MSP ਦੇਵਾਂਗੇ, ਹਰ ਫਸਲ ਤੇ MSP ਦੇਵਾਂਗੇ। ਔਰ ਜਿਹੜਾ ਝੋਨਾ ਆ ਤੇ ਜਿਹੜਾ ਪੰਜਾਬ ਨੂੰ ਡਾਰਕ ਜ਼ੋਨ ਵਿੱਚ ਤੱਕ ਦਿੱਤਾ, ਬਈ ਪਾਣੀ ਪੰਜਾਬ ਦਾ ਲੱਭਦਾ ਨਹੀਂ, ਗਰਾਊਂਡ ਵਾਟਰ ਰੇਗਿਸਤਾਨ ਪੰਜਾਬ ਬਣਨ ਲੱਗਾ, ਇਹ ਝੋਨੇ ਦਾ ਨੋਟੀਫਿਕੇਸ਼ਨ 24 ਘੰਟਿਆਂ ਵਿੱਚ ਕਰ ਦਿਆਂਗੇ। ਜੰਮਣਾ ਝੋਨੇ ਦਾ ਬੰਦ ਕਰ ਦਿਆਂਗੇ, ਬੰਦ ਕਰ ਦਿਆਂਗੇ। ਔਰ ਕਿਸਾਨ ਨੂੰ ਬਦਲਵੇਂ ਪ੍ਰਬੰਧ ਦੇਵਾਂਗੇ ਫਸਲਾਂ ਦੇ MSP ਦੇ ਕੇ। ਸਤਿਕਾਰਯੋਗ ਸਾਥੀਓ, ਜੇ ਤੁਸੀਂ ਮਜ਼ਦੂਰਾਂ ਦੀ ਗੱਲ ਕਰੋ, 3 ਖੇਤੀ ਦੇ ਕਾਨੂੰਨ ਮਜ਼ਦੂਰਾਂ ਦੇ ਪਿਛਲੇ ਸਾਲ ਭਾਜਪਾ ਨੇ ਪਾਸ ਕੀਤੇ। ਅਸਾਰੀ ਵਿੱਚ ਲੱਗਿਆ ਮਜ਼ਦੂਰ, ਫੈਕਟਰੀ ਦਾ ਮਜ਼ਦੂਰ, ਦੁਕਾਨਾਂ ਮਾਲਾਂ ਤੇ ਕੰਮ ਕਰਦਾ ਮਜ਼ਦੂਰ, ਠੇਕੇਦਾਰੀ ਦੇ ਪ੍ਰਬੰਧ ਚ ਫਸਿਆ ਮਜ਼ਦੂਰ, ਦੂਜੇ ਰਾਜਾਂ ਤੋਂ ਆਏ ਮਜ਼ਦੂਰ, ਮੋਟਰ ਟਰਾਂਸਪੋਰਟ ਦਾ ਮਜ਼ਦੂਰ, ਕਿਸੇ ਮਜ਼ਦੂਰ ਦੀ ਕੋਈ ਸੁਰੱਖਿਆ ਨਹੀਂ, ਕੋਈ ਪੱਕੀ ਤਨਖਾਹ ਨਹੀਂ, ਕੋਈ ਉਹਦਾ ਬੀਮਾ, ਕੋਈ ਕੁਛ ਨਹੀਂ। ਹਰ ਮਜ਼ਦੂਰ ਨੂੰ ਰੱਖਦੇ, ਮਜ਼ਦੂਰ ਦਾ ਕੋਈ ਨਾਮ ਨਹੀਂ ਲੈਂਦਾ। ਅੱਜ ਅਸੀਂ ਮਜ਼ਦੂਰਾਂ ਦੀ ਪਾਰਟੀ, ਅੱਜ ਅਸੀਂ ਗਰੀਬ ਕਿਸਾਨਾਂ ਦੀ ਪਾਰਟੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਕੱਲ 1 ਅਪ੍ਰੈਲ ਲੰਘੀ, ਮੋਦੀ ਸਰਕਾਰ ਦੇ 8 ਘੰਟੇ ਮਜ਼ਦੂਰ ਤੋਂ ਕੰਮ ਲੈਣ ਦਾ ਜਿਹੜਾ ਕਾਨੂੰਨ ਬਾਬਾ ਸਾਹਿਬ ਮਿਲ ਕੇ ਨਿਰਦੇਸ਼ ਨੂੰ ਦਿੱਤਾ, ਉਹ ਘੰਟੇ 12 ਘੰਟੇ ਕਰ ਦਿੱਤੇ ਮੋਦੀ ਸਰਕਾਰ ਦੇ। ਕੱਲ ਲਾਗੂ ਹੋ ਗਿਆ, ਉਹ ਕੋਈ ਕੋਈ ਮਜ਼ਦੂਰ ਦੇ ਹੱਕ ਚ ਨਹੀਂ। ਮਜ਼ਦੂਰਾਂ, ਪੰਜਾਬ ਦੇ ਮਜ਼ਦੂਰਾਂ ਇਕੱਠੇ ਹੋਵੋ, ਮਹਿਲਾ ਨਾ ਟੱਕਰ ਹਾਥੀ ਮਾਰੇਗਾ। ਪੰਜਾਬ ਦੇ ਮਜ਼ਦੂਰਾਂ, ਆਜ਼ਾਦੀ ਦੇ 73 ਸਾਲਾਂ ਚ ਕਾਂਗਰਸ ਦੇ ਪੰਜੇ ਨੇ ਸਾਡਾ ਘਰ ਕੁੱਟਿਆ, ਕਾਂਗਰਸ ਦੇ ਪੰਜੇ ਨੇ ਸਾਡਾ ਘਰ ਕੁੱਟਿਆ ਮਜ਼ਦੂਰਾਂ ਦਾ। ਭਾਜਪਾ ਦੇ ਫੁੱਲ ਦੇ, ਕਮਲ ਦੇ ਫੁੱਲ ਦੇ ਕੰਡੇ ਲੱਗੇ ਆ ਸਾਨੂੰ। ਜੇ ਬਚਣਾ ਚਾਹੁੰਦੇ ਹੋ ਤੇ ਮਜ਼ਦੂਰੋ, ਹਾਥੀ ਤੇ ਚੜੋ ਤੇ ਹਾਥੀ ਮਹਿਲਾ ਦਾ ਟੱਕਰ ਲਾਏਗਾ।